तमगा इम्तियाज हुकूमत पाकिस्तान जनाब डॉक्टर जूर अहमद अवान साहब से इल्तमास करना वा कि वह आके इब्तदाई गल्लां तुहाडे सामने पेश फरमाओ। डॉक्टर जूर अहमद अवान साहब, डॉक्टर अनवार फाजिल चिश्ती। जनाबे मेहमान खसूसी, दूसरे मेहमान हजरात, राओ भैनो अस्सलामु अलैकुम। जिस तरह के ऐलान होया मेरे मकाले का अनवान हिनको जुबान ते हिनको वाना का मुस्तकबिल एक जायजा, ये जड़ा अनवान है इसते गलां कई एक तरीके हो सकती हैं जी, लेकिन मने उसे वास्ते एक तीन पहलू चुने। एक है दुनिया इस जुबान नू ते इस दे बोलने वाले नू किस नज़र नाल देखती है, दूसरा इजी जुबाना इनको दी तरह दी जड़ी जुबान इजी जुबाना दे बारे च दुनिया दी ताकीक केवे के इन्हां नू वधाने वास्ते इस दे फरोख्त वास्ते के इकदामात दुनिया ने सजेस्ट किए, दुनिया के मायरीन ने या दुनिया के मुख्तलिफ मुल्क के काम पे आंदा है ताकि असी भी साढ़े ऐसे वो सामने असी रख के कुछ कम कर सकी। वो आखिर देशकार मैं मेरी कोई सजेशन उसी इन्ह दो चार पहलुओं के नाल मैं मुख्तसर तरह मकाला मेरा अच्छा खासा लम्बा मैं मुख्तसर तरीके दे नाल सारे से पहले ये पहलू कि दुनिया खसूसन हिंदको जुबान नू इंटरनेशनल लिटरेचर च किस नुक्ते नज़र नाल देखती है। पिछले 70 साल सी SIL सिल इंटरनेशनल एक इदारा है जड़ा पिछले 70 साल सी दुनिया की मुख्तलिफ जुबान से कम पे करता है, हर 5 साल सी बाद उसी किताब सामने आती है। इस किताब का अनवान एथनोलॉग लैंग्वेजेस ऑफ द वर्ल्ड है। जिहड़ी रीसेंट किताब आखिरी किताब 2005 जनवरी फरवरी चाहिए उस किताब नू रेमंड जी गोल्डन ने तरतीब दिता है इदारत 1000 से ज़्यादा सफ़े है। पाकिस्तान के बारे 23 सफ़ात इस ते लिखे गए पाकिस्तान की जुबान के बारे च, इनको दे बारे 2 सफ़ात मौजूद होने से ये चूंकि इंटरनेशनल सतह से किताब आँदी पई है। मेरे ये हजरात जड़े मेरे से ज़्यादा इनको दे बारे जान दें अगर वो ये 2 सफ़ात नू देखन तो इन्ह 2 सफ़ात बड़ी इंप्रूवमेंट हो सकती है। मैं एक तालबे इल्म मैंने कल शुरू की है इनको दे बारे मैं कहा गया मकाला लिख मैं उस बड़ी चीज़ें सजेस्ट कर सकना तो ये हजरात ज़्यादा सजेस्ट मेरी एक सजेशन है उसी कि जड़े लोगों ने इनको तो कम किया ये इदारा खुद कहता सिल इंटरनेशनल कि मैनू लिटरेचर भेजो मैं जुबाना नू इंप्रूवमेंट असी करने सानू सजेशन भेजो असी सानू और इंप्रूवमेंट असें एक्सपर्ट भी देने ते कंसल्टेंट भी देने इस किस्म की दुनिया च बस चीज़ा मौजूद हन। इसी तरह 2003 दे विचकार एक कॉन्फ्रेंस बैंकाक हुई पाकिस्तान के बारे च प्रोफेसर साढ़े कायदे आजम यूनिवर्सिटी के गालबन फारूक साहब या ऐसा कुछ नाम है तारिक रहमान साहब उन्होंने मकाला पढ़ा 2003 कि पाकिस्तान दियां जड़ियां 70 या 72 जुबान उसे विचकार वो इनको शुमार पे नहीं करते एक ग्रेटर पंजाबी दे लफ्ज़ दे नाल वो 4 जुबानों इनकलूड करके एक जुबान नू पेश कर दे। मेरी सजेशन मेरी एक रिक्वेस्ट वो ये भी है कि इनको तो जड़े असी पे कम करने हैं खसूसन मेरा नुकता नज़र आया ये जी सजेशन सामने आवन जड़े इदारे नू मदद दे सकन कि ये फर्दर और की कम किया जा सकता है। एक जिस तरह मैंने 2 हवाले दिए इंटरनेशनल सिल इंटरनेशनल का इदारा इसी तरह जिस तरह ये लोग जिस तरह कायदे आजम यूनिवर्सिटी का जड़ा एक इंस्टीट्यूट है वह पे कम करते और यूनिवर्सिटियां पे करते हैं इन्हों अप्रोच की जाए पिछोर दे ओ लोग जिन्होंने किताबें लिखियां ते लिटरेचर है कि वो अपना लिटरेचर फर्दर इंप्रूव करूँ इनको दे बारे च।
ਇੱਕ ਨੁਕਤਾ ਨਜ਼ਰ ਜੀ, ਦੁਨੀਆ ਕਿਸ ਨੁਕਤਾ ਨਜ਼ਰ ਦੇਖਦੀ ਹੈ ਅਤੇ ਉਸੇ 'ਚ ਇੰਪਰੂਵਮੈਂਟ ਕਿਸ ਤਰ੍ਹਾਂ ਲਾਈ ਜਾ ਸਕਦੀ ਹੈ। ਇਸੇ ਤਰ੍ਹਾਂ ਅੱਗੇ ਅਸੀਂ ਜਾਈਏ, ਇਹ ਕਿ ਦੁਨੀਆ ਦੇ ਬਾਰੇ, ਦੁਨੀਆ ਦੇ ਵਿੱਚ ਜਿਹੜੀਆਂ ਹਿੰਕੋ ਦੀ ਤਰ੍ਹਾਂ ਦੀ ਜ਼ੁਬਾਨ ਹਨ ਹੋਰ ਵੀ, ਉਹਨਾਂ ਦੀ ਪੋਜੀਸ਼ਨ ਕਿਵੇਂ ਅਤੇ ਉਹਦੀ ਇੰਪਰੂਵਮੈਂਟ ਵਾਸਤੇ ਕਿਸ ਸੁਜੈਸ਼ਨ ਉਹ ਲੋਕ ਜਾਂ ਮੁਖਤਲਿਫ ਮੁਲਕਾਂ 'ਚ ਕੀ ਕੰਮ ਆਉਂਦਾ ਪਿਆ, ਇੱਕ ਥੋੜ੍ਹਾ ਜਿਹਾ ਖਾਕਾ। ਸ਼ੈਲਡਨ ਸ਼ੇਫਰ 2003 ਦੇ ਵਿਚਕਾਰ ਲਿਖਦੇ ਨੇ ਕਿ ਦੁਨੀਆ ਦੇ ਵਿਚਕਾਰ ਜਿਹੜੀਆਂ ਜ਼ੁਬਾਨਾਂ ਬੋਲੀਆਂ ਜਾਂਦੀਆਂ ਹਨ, 97% ਲੋਕ ਦੁਨੀਆ ਦੀ ਸਿਰਫ 4% ਜ਼ੁਬਾਨਾਂ ਬੋਲਦੇ ਨੇ। 97% ਉਹ ਫਰਦਰ ਉਹ ਇਹ ਕਹਿੰਦੇ ਨੇ, ਉਹ ਮਾਈਕਲ ਕਰੂਜ਼ ਦਾ ਹਵਾਲਾ ਦੇ ਕੇ ਕਹਿੰਦੇ ਨੇ, ਆਇੰਦਾ 100 ਸਾਲ ਦੇ ਅੰਦਰ ਅੰਦਰ ਦੁਨੀਆ ਦੀ 90% ਜ਼ੁਬਾਨਾਂ ਖਤਮ ਹੋ ਜਾ ਸਨ ਅਗਰ ਰਸਵਾ ਨੇ ਫਿਕਰ ਨਾ ਕੀਤਾ। ਇਹੀ ਦੋਨੋਂ ਹਜ਼ਰਾਤ ਜ਼ੁਬਾਨਾਂ ਨੂੰ 3 ਦਰਜਾਤ ਵਿੱਚ ਤਕਸੀਮ ਕਰਦੇ ਨੇ, ਮੋਰੀਬੰਦ 50% ਜ਼ੁਬਾਨਾਂ ਜਿਹੜੀਆਂ ਦੁਨੀਆ ਦੀਆਂ ਇਸ ਵਕਤ 6 ਜਾਂ 7 ਹਜ਼ਾਰ ਜ਼ੁਬਾਨਾਂ। ਇਹ ਕਿਤਾਬ ਜਿਹੜਾ ਮੈਂ ਹਵਾਲਾ ਦਿੱਤਾ ਸਿਲ ਇੰਟਰਨੈਸ਼ਨਲ, 6,919 ਜ਼ੁਬਾਨਾਂ ਦਾ ਜ਼ਿਕਰ ਕਰਦਾ ਦੁਨੀਆ 'ਚ। ਇਹ ਕਹਿੰਦੇ ਨੇ ਕਿ ਇਹ ਜ਼ੁਬਾਨਾਂ 50% ਇਹਨਾਂ 'ਚ ਮੋਰੀਬੰਦ ਹਨ। ਮੋਰੀਬੰਦ ਉਹ ਜ਼ੁਬਾਨ ਹੈ ਕਿ ਤੁਹਾਡੇ ਬੱਚੇ ਉਹ ਜ਼ੁਬਾਨ 'ਤੇ ਨਹੀਂ ਸਿੱਖਦੇ। ਇਸਦਾ ਮਤਲਬ ਇਹ ਵੇ ਕਿ ਤੁਹਾਡੀ ਜ਼ੁਬਾਨ ਤੁਹਾਡੀ ਆਇੰਦਾ ਨਸਲ ਦੇ ਨਾਲ ਖਤਮ ਹੋ ਜਾਏ ਸੀ, ਉਸ 'ਚ ਇਹ ਜ਼ੁਬਾਨ ਤਰ ਨਾ ਜਾ ਸੀ। ਤੁਸੀਂ ਜਾਣਦੇ ਹੋ ਮੇਰੇ ਪੋਤਰੇ, ਮੇਰੇ ਦੋਤਰੇ ਇਸ ਟਾਈਮ ਉਰਦੂ 'ਤੇ ਬੋਲਦੇ ਨੇ, ਇਹਦਾ ਮਤਲਬ ਹੈ ਕਿ ਇਹਨਾਂ ਨੂੰ ਅਸੀਂ ਟ੍ਰਾਂਸਫਰ 'ਤੇ ਨਹੀਂ ਕਰਨੇ। 40% ਜ਼ੁਬਾਨਾਂ ਇਹ ਜਿਹੜੀਆਂ 6,000 ਹਨ ਇਨਡੇਜਰਡ, ਇਨਡੇਜਰ ਇਵਨ ਕਿ ਉਹ ਤਾਰੀਫ ਇਹ ਕੀਤੀ ਜਾਂਦੀ ਹੈ ਕਿ ਆਇੰਦਾ 100 ਸਾਲ ਵਿੱਚ ਖਤਮ ਹੋ ਜਾਏ ਸੀ ਇਹ ਜ਼ੁਬਾਨ। ਸਿਰਫ 10% ਜ਼ੁਬਾਨਾਂ ਸੇਫ ਹਨ ਇਹਨਾਂ ਦੋ ਮੁਹੱਕਕੀਨ ਦੇ ਮੁਤਾਬਿਕ। ਜ਼ੁਬਾਨਾਂ ਦੀ ਇਹ ਜਿਹੜੀ ਤਕਸੀਮ ਹੈ 3 ਹਿੱਸਿਆਂ, ਇਹਦੇ ਇਲਾਵਾ ਇੱਕ ਹੋਰ ਸਾਬਨ ਉਹਨਾਂ ਨੇ ਜ਼ੁਬਾਨਾਂ ਨੂੰ, ਉਹਨਾਂ ਦਾ ਨਾਮ ਹੈ ਜੋ ਸ਼ੋਵਾ ਫਿਸ਼ਮੈਨ, 1990 ਦੇ ਵਿਚਕਾਰ ਇੱਕ ਕਿਤਾਬ, 2001 'ਚ ਫਿਰ ਇੱਕ ਕਿਤਾਬ ਆਉਂਦੀ ਹੈ ਉਹਨਾਂ ਨੇ, ਉਸ 'ਚ ਉਹਨਾਂ ਨੇ ਇੱਕ ਸਕੇਲ ਦਿੱਤਾ, ਇੱਕ ਪੈਮਾਨਾ ਦਿੱਤਾ ਜ਼ੁਬਾਨਾਂ ਨੂੰ ਨਾਪਣਾ ਚਾਹੁੰਦੇ ਹੋ ਹਿੰਕੋ ਜਾਂ ਕੋਈ ਵੀ ਜ਼ੁਬਾਨ ਕਿਸ ਸਟੇਜ 'ਤੇ ਵੇ। ਉਸ ਵਾਸਤੇ ਉਹ ਉਸ ਮਦਾਰਜ ਨੂੰ, ਉਸ ਪੈਮਾਨੇ ਨੂੰ 8 ਹਿੱਸਿਆਂ 'ਚ ਤਕਸੀਮ ਕਰਦੇ ਨੇ। 4 'ਚ ਕਹਿੰਦੇ ਨੇ ਜ਼ੁਬਾਨ ਬਿਹਤਰ ਪੋਜੀਸ਼ਨ 'ਚ, 4 ਜਿਹੜੇ ਮਦਾਰਜ ਹਨ ਉਸ 'ਚ ਇਹ ਜ਼ੁਬਾਨ ਕਮਜ਼ੋਰ ਹੈ। ਮੈਂ ਤੁਹਾਡੇ ਸਾਹਮਣੇ ਥੋੜ੍ਹਾ ਜਿਹਾ ਇਸ ਨੂੰ ਜ਼ੁਬਾਨਾਂ ਦੇ ਮਾਹਿਰੀਨ ਗਿਟਸ ਕਹਿੰਦੇ ਨੇ, GIDS। ਇਹ ਟੋਟਲ ਲਫ਼ਜ਼ ਜਿਹੜਾ ਉਹ ਹੈ ਗ੍ਰੇਡਿਡ ਇੰਟਰ ਜਨਰੇਸ਼ਨਲ ਡਿਸਰਪਸ਼ਨ ਸਕੇਲ, ਜੋ ਸ਼ੋਆ ਫਿਸ਼ਰਮੈਨ ਦਾ ਇਹ ਹੋਵੇ। ਮੁਖਤਲਿਫ ਲੋਕ ਇਸ ਨੂੰ ਜ਼ੁਬਾਨਾਂ ਨੂੰ ਸਮਝਣੇ ਆਸੇ ਕਿ ਜ਼ੁਬਾਨ ਤੁਹਾਡੀ ਕਿਹੜੀ ਸਟੇਜ 'ਤੇ ਵੇ। ਮੈਂ ਤੁਹਾਡੇ ਸਾਹਮਣੇ ਇਸ ਵਾਸਤੇ ਪੇਸ਼ ਕਰਨਾ ਕਿ ਤੁਸੀਂ ਦੇਖੋ ਕਿ ਇਨਕੋ ਸਾਡੀ ਕਿਸ ਸਟੇਜ 'ਤੇ ਵੇ, ਤਾਂ ਕਿ ਫਿਰ ਜਦੋਂ ਅਸੀਂ ਸਮਝ ਜਾਈਏ ਕਿ ਕਿਸ ਸਟੇਜ 'ਤੇ ਵੇ, ਤਾਂ ਅਸੀਂ ਉਹਨੂੰ ਚੁੱਕ ਸਕਦੇ ਹਾਂ। ਇਹ ਜਿਹੜਾ ਗਿਡਸ ਹੈ, GIDS, ਇਸ ਜਿਹੜਾ ਸਕੇਲ ਹੈ 8 ਹਿੱਸੇ, ਇਸੇ ਇਸੇ ਇਸ ਤਰ੍ਹਾਂ ਸ਼ੁਰੂ ਕਰਦਾ ਆਥਰ ਕਿ ਪਹਿਲੇ ਨਾਜ਼ਕ ਤਰੀਨ ਇਸੇ ਅਸੀਂ ਤਲੇ ਆਉਂਦਾ ਜੀ, 8ਵਾਂ ਦਰਜਾ। ਜਦੋਂ ਜ਼ੁਬਾਨ ਨੂੰ ਫਰਵਾਨੀ 'ਤੇ ਬੋਲਣ ਵਾਲੇ ਸਿਰਫ ਚੰਦ ਲੋਕ ਹੋਣ ਅਤੇ ਜ਼ੁਬਾਨ ਦੀ ਤਰੱਕੀ ਵਾਸਤੇ ਬਾਹਰ ਸਿਸਵਾਂ ਨੂੰ ਮਾਹਰੀਨ ਬੁਲਾਉਣੇ ਪੈ ਸਨ, ਇਹ ਆਖਰੀ ਦਰਜਾ ਜ਼ੁਬਾਨ ਦਾ। ਉਹ ਕੱਲ੍ਹ ਪਰਸੋਂ ਮਰ ਜਾ ਸੀ, 1-2 ਸਾਲ ਬਾਅਦ ਮਰ ਜਾ ਸੀ। 7ਵਾਂ ਦਰਜਾ, ਜਦੋਂ ਪੁਰਾਣੀ ਜ਼ੁਬਾਨ ਅਤੇ ਜ਼ੁਬਾਨ 'ਤੇ ਦਿਲਚਸਪੀ ਨਾਲ ਇਸਤੇਮਾਲ, ਪੁਰਾਣੀ ਨਸਲ 'ਤੇ ਦਿਲਚਸਪੀ ਨਾਲ ਇਸਤੇਮਾਲ ਕਰੇ ਲੇਕਿਨ ਬੱਚੇ ਜ਼ੁਬਾਨ ਨਾ ਪੈ ਸਿੱਖਦੇ ਹੋਣ, ਇਹ 7ਵਾਂ ਦਰਜਾ ਹੈ ਆਖਰੀ ਦੇ ਵਿੱਚ। 6ਵਾਂ ਦਰਜਾ ਜੀ, ਜਦੋਂ ਜ਼ੁਬਾਨ ਅਤੇ ਕੌਮੀਅਤ ਦੀ ਸ਼ਨਾਖਤ ਜਾਂ ਤਾਂ ਕਾਰਾਂ 'ਚ ਹੀ ਹੋਵੇ ਜਾਂ ਕਮਿਊਨਿਟੀ ਦੇ ਵਿਚਕਾਰ ਆਪਣੇ ਉਸ ਹਲਕੇ ਦੇ ਅੰਦਰ ਹੀ ਹੋਵੇ। 5ਵਾਂ ਦਰਜਾ, ਜਦੋਂ ਮਾਦਰੀ ਜ਼ੁਬਾਨ ਪੜ੍ਹਾਈ ਅਤੇ ਲਿਖਾਈ ਜਾਂਦੀ ਪਈ ਹੋਵੇ ਸਕੂਲਾਂ ਦੇ ਵਿੱਚ ਅਤੇ ਸਕੂਲਾਂ ਸੀ ਬਾਅਦ। ਇਹ 5ਵਾਂ ਦਰਜਾ ਵੀ ਉਹ ਕਮਜ਼ੋਰ ਦਰਜੇ 'ਚ ਆਉਂਦਾ ਹੈ ਲੇਕਿਨ ਇਸ ਟਾਈਮ ਇਨਕੋ ਨੂੰ ਤੁਸੀਂ ਦੇਖੋ ਅਤੇ ਇਸ ਟਾਈਮ ਅਸੀਂ ਇਸ ਸਟੇਜ 'ਚ ਵੀ ਨਹੀਂ ਗਿਆ। ਥੋੜ੍ਹਾ ਜਿਹਾ ਇਹ ਮੈਂ ਪਿੰਨ ਪੁਆਇੰਟ ਇਸ ਵਾਸਤੇ ਕਰਨਾ ਕਿ ਇੰਪਰੂਵਮੈਂਟ ਕਿਸ ਤਰ੍ਹਾਂ ਹੋ ਸਕਦੀ ਹੈ, ਇਸੀ ਬਾਅਦ ਹੀ ਹੋ ਸਕਦੀ। ਅੱਛੇ ਜਿਹੜੇ ਚਾਰ ਦਰਜੇ ਨੇ, ਦਰਜਾ 4 ਹਨ ਜਿਹੜਾ ਜੀ, ਜਦੋਂ ਕੌਮੀ ਅਤੇ ਸਰਕਾਰੀ ਜ਼ੁਬਾਨ ਦੇ ਨਾਲ ਨਾਲ ਬੱਚੇ ਤਾਲੀਮ ਵਾਸਤੇ ਮਾਦਰੀ ਜ਼ੁਬਾਨ ਇਸਤੇਮਾਲ ਪਏ ਕਰਦੇ ਹੋਣ। 3ਰਾ ਦਰਜਾ,
ਜਦੋਂ ਮਾਦਰੀ ਜ਼ੁਬਾਨ ਆਪਣੇ ਹਲਕੇ ਦੇ ਬਾਹਰ ਮੁਖਤਲਿਫ ਕੰਮ ਕਰਨ ਵਾਲੇ ਤਜਾਰਤੀ ਮਕਾਮਾਤ 'ਤੇ ਬੋਲੀ ਜਾਂਦੀ ਪਈ ਹੋਵੇ। ਦਰਜਾ ਦੋਮ, ਜਦੋਂ ਮਾਦਰੀ ਜ਼ੁਬਾਨ ਗੌਰਮੈਂਟ ਦੇ 3ਵੇਂ ਦਰਜੇ ਦੇ 'ਤੇ ਸਮਝੀ ਜਾਂਦੀ ਪਈ ਹੋਵੇ। ਦਰਜਾ ਪਹਿਲਾ ਦਰਜਾ ਜਿਹੜਾ ਹੈ ਜ਼ੁਬਾਨ, ਜਿਹੜੀ ਬਹੁਤ ਆਮ ਜ਼ੁਬਾਨ ਦਾ ਦਰਜਾ ਹੈ, ਉਹ ਇਵੇ ਜਦੋਂ ਮਾਦਰੀ ਜ਼ੁਬਾਨ ਗੌਰਮੈਂਟ ਦੇ ਉਤਲੇ ਦਰਜੇ ਦੇ ਉੱਤੇ ਬੋਲੀ ਜਾਂਦੀ ਪਈ ਹੋਵੇ। ਇਹ ਵੀ ਕੁਛ ਸਾਨੂੰ ਉਹ ਦਿਨ ਸਮਝਣ ਵਾਸਤੇ। ਆਓ ਹੁਣੇ ਦੇਖੀਏ ਜੀ ਕਿ ਦੁਨੀਆ ਦੇ ਮੁਖਤਲਿਫ ਮੁਲਕਾਂ ਦੇ ਵਿਚਕਾਰ ਜ਼ੁਬਾਨਾਂ 'ਤੇ ਕਿਸ ਕਿਸ ਪਹਿਲੂ 'ਤੇ ਕੰਮ ਪਿਆਉਂਦਾ ਹੈ। ਇਹ ਦੋ ਚਾਰ ਮਿਸਾਲਾਂ ਸਾਨੂੰ ਇਹ ਹੈਲਪ ਦੇ ਸੁਣ, ਇਹ ਮਦਦ ਦੇ ਸੁਣ ਕਿ ਅਸੀਂ ਆਪਣੀ ਜ਼ੁਬਾਨ ਨੂੰ ਫਿਰ ਫਰਦਰ ਇੰਪਰੂਵਮੈਂਟ ਵਾਸਤੇ, ਉਸਦੀ ਅੱਛਾਈ ਵਾਸਤੇ, ਤਰੱਕੀ ਵਾਸਤੇ ਫਿਰ ਕੀ ਕਰ ਸਕਦੇ ਹਾਂ। ਨਦੀਨ ਡਚਰ 2003 ਦੇ ਵਿਚਕਾਰ ਇਹਨਾਂ ਦੀ ਰਿਸਰਚ ਜੀ, ਇਹ ਅਮਰੀਕਾ ਦੇ ਸ਼ਹਿਰ ਵਾਸ਼ਿੰਗਟਨ DC ਦੇ ਸੈਂਟਰ ਫਾਰ ਅਪਲਾਈਡ ਲਿੰਗਵਿਸਟਿਕ ਦੇ ਵਿਚਕਾਰ ਲਿਸਾਨੀਅਤ ਦੀ ਮੁਹੱਕਕ ਹਨ। ਇਹ ਜਿਹੜੇ ਹਵਾਲੇ ਦਿੰਦੀਆਂ ਹਨ ਤਿੰਨ ਮੁਲਕਾਂ ਦੇ ਮੁਖਤਸਰ ਤਰਜੀਕੇ ਦੇ ਨਾਲ, ਮੈਂ ਤੁਹਾਨੂੰ ਬਤਾਵਾਂ। ਇਹ ਕਹਿੰਦੀਆਂ ਕਿ ਬਈ ਤੁਸੀਂ ਇੱਕ ਤਾਂ ਤਾਲੀਮ ਦੇ ਵਾਸਤੇ ਇਹਨੂੰ ਜ਼ਰੀਆ ਤਾਲੀਮ ਬੜਾ ਸੋ, ਉਹ ਮੁਖਤਲਿਫ ਤਰੀਕੇ ਨਾਲ ਹੋ ਸਕਦਾ। ਜ਼ਰੂਰੀ ਨਹੀਂ ਗਾ ਕਿ ਪਹਿਲੇ 3-4 ਸਾਲ ਸਜੈਸ਼ਨ ਇਹ ਵੇ, ਪਹਿਲੇ 3-4 ਸਾਲ ਜ਼ੁਬਾਨ ਬੱਚੇ ਆਪਣੀ ਉਸ ਮਾਦਰੀ ਜ਼ੁਬਾਨ ਵਿੱਚ ਸਿੱਖਣ ਜਿਹਨੂੰ ਉਹ ਸਮਝ ਸਕਦੇ ਨੇ। ਤੁਸੀਂ ਯਕਦਮ ਇਹ ਕੰਮ ਨਹੀਂ ਕਰ ਸਕਦੇ ਹੋ। ਤੁਸੀਂ ਇਹ ਕਰ ਸਕਦੇ ਹੋ ਕਿ ਤੁਸੀਂ ਆਪਣੇ ਕਮਿਊਨਿਟੀ ਦੇ ਵਿਚਕਾਰ ਇਸ ਜ਼ੁਬਾਨ ਨੂੰ ਫਰੋਗ ਦਿਓ, ਕਿਤਾਬਾਂ ਤੁਸੀਂ ਪ੍ਰੋਵਾਈਡ ਕਰੋ, ਨਿਸਾਬ ਬਣਾਓ, ਅਤੇ ਫਿਰ ਗੌਰਮੈਂਟ ਕੋਲ ਲੈ ਜਾਓ ਕਿ ਬਈ ਹੁਣ ਤੁਸੀਂ ਤੀਸਰੀ ਜਮਾਤ 'ਚ ਇਸ ਨੂੰ ਬਤੌਰੇ ਮਜ਼ਮੂਨ ਪੜ੍ਹਾ, ਮੇਰੇ ਹਿੰਦਕੋ ਨੂੰ ਬਤੌਰੇ ਮਜ਼ਮੂਨ ਤੀਸਰੀ ਚੌਥੀ 'ਚ ਪੜ੍ਹਾ। ਇਹ ਜ਼ਰੂਰੀ ਨਹੀਂ ਗਾ ਕਿ ਅਸੀਂ ਇਹ ਮੁਤਾਲਬਾ ਕਰੀਏ ਕਿ ਇਸ ਦੇ ਵਿਚਕਾਰ ਤੂੰ ਮੀਡੀਅਮ ਐਜੂਕੇਸ਼ਨ ਦਾ ਮੀਡੀਅਮ ਬਣਾ ਦੇ ਇਸਨੂੰ, ਕਿਉਂਕਿ ਗੌਰਮੈਂਟ ਜਾਂ ਕੋਈ ਵੀ ਮੁਲਕ ਉਹ ਉਸ 'ਤੇ ਜ਼ਰਾ ਰਿਜ਼ਿਸਟ ਕਰ ਸੀ। ਇਹ ਇੱਕ ਸੁਜੈਸ਼ਨ ਵਰਸੀ ਹੈ। ਆਖਰ ਦੇ ਵਿਚਕਾਰ ਜੀ ਦੋ ਚਾਰ ਸੁਜੈਸ਼ਨ ਜਿਹੜੀਆਂ ਮੈਂ, ਕਿਉਂਕਿ ਟਾਈਮ ਦੀ ਕਮੀ ਹੈ, ਮਜ਼ਮੂਨ ਪੂਰਾ ਮੌਜੂਦ ਆ ਜੇ ਸੀ, ਇਹ ਆਖਰ ਵਿੱਚ ਮੈਂ ਥੋੜ੍ਹਾ ਜਿਹਾ ਦੀ 2 ਮਿੰਟਾਂ ਦੇ ਵਿਚਕਾਰ। ਗੰਦਾਰਾ ਹਿੰਕੋ ਬੋਰਡ ਨੇ ਅਲੱਗ ਬੜੇ ਕੰਮ ਹੋਰ ਵੀ ਕਰਨੇ ਨੇ, ਇਹ ਪਹਿਲੇ ਮੈਂ ਤਾਰੀਫ ਕਰ ਚੁੱਕਾ ਜੀ, ਜਿਸ ਵਿੱਚ ਸਾਨੇ ਬੋਰਡ ਦੀ ਮਦਦ ਵੀ ਕਰਨੀ ਹੈ। ਸਾਡੀ ਅਗਲੀ ਨਸਲ ਨੂੰ ਹਿੰਕੋ ਅਤੇ ਹਿੰਕੋਵਾਨਾ ਦੀ ਤਾਜ਼ੀਬ ਅਤੇ ਸਕਾਵਤ ਮੁੰਤਕਿਲ ਕਰਨ ਵਾਸਤੇ ਹਿੰਕੋ ਸਕੂਲਾਂ ਵਿੱਚ ਸਾਡੇ ਬੱਚਿਆਂ ਨੂੰ ਇੱਕ ਮਜ਼ਮੂਨ ਦੇ ਤੌਰ 'ਤੇ ਪੜ੍ਹਾਈ ਜਾਵੇ। ਇਹ ਮੈਂ ਨਹੀਂ ਕਹਿਣਾ ਜੀ ਕਿ ਮੀਡੀਅਮ ਦੇ ਤੌਰ 'ਤੇ, ਇੱਕ ਤੀਸਰੀ ਜਮਾਤ 'ਚ, ਕਈ ਮੁਲਕਾਂ ਦੇ ਵਿਚਕਾਰ ਤੀਸਰੀ ਚੌਥੀ ਜਮਾਤ ਦੇ ਵਿਚਕਾਰ ਸਟਾਰਟ ਮਜ਼ਾਮੀਨ ਪੜ੍ਹਾਏ ਜਾਂਦੇ ਨੇ, ਚਾਈਨਾ 'ਚ, ਬੈਂਕਾਕ ਦੇ ਵਿਚਕਾਰ, ਛੋਟੀਆਂ ਜ਼ੁਬਾਨਾਂ ਨੂੰ ਬਤੌਰੇ ਮਜ਼ਮੂਨ ਇਸ 'ਚ ਸਟਾਰਟ ਹੋ ਸਕਦੀ ਹੈ। ਲਿਸਾਨਿਆਤ ਦੇ ਮਾਹਿਰੀਨ ਇਸ ਬਾਰੇ ਵਿੱਚ ਇਹਤਿਆਤ ਦੇ ਨਾਲ ਇਹ ਕਿ ਜੀ ਜ਼ੁਬਾਨ ਨੂੰ ਲਿਖਣੇ ਦੀ ਜ਼ੁਬਾਨ ਬਣਾਈ ਜਾਵੇ। ਇੱਕ ਸੁਜੈਸ਼ਨ ਇਹ ਵੀ ਹੈ ਬਾਹਰ ਵਾਲਿਆਂ ਦੀ, ਲਿਖਣੇ ਦੀ ਜ਼ੁਬਾਨ ਇਹ ਵੇ ਕਿ ਬਈ ਅਗਰ ਇੱਕ ਦਫ਼ਾ ਇਹ ਲਿਖਾਈ ਸ਼ੁਰੂ ਹੋ ਗਈ ਤਾਂ ਉਹਨੂੰ ਸਮਝਣ ਵਾਲੇ ਤਾਂ ਜ਼ੁਬਾਨ ਫਿਰ ਚੱਲ ਸੀ, ਮਰ ਸੀ ਨਾ। ਅਗੇਨ, ਕੰਮ ਗੌਰਮੈਂਟ ਨਹੀਂ ਛੋੜਨਾ, ਕੰਮ ਜਿਹੜਾ ਤੁਸੀਂ ਆਪਣੀ ਕਮਿਊਨਿਟੀ, ਈਵਨ ਇਦਾਰੇ 'ਚ, ਮੇਰੀ ਸੁਜੈਸ਼ਨ ਇਹ ਵੇ ਕਿ ਇਦਾਰਾ ਜਿਹੜਾ ਸਾਡਾ ਬਥੇਰਾ ਕੰਮ ਪਿਆ ਕਰਦਾ, ਇਹ ਨਿਸਾਬ ਬਣਾ ਕੇ ਦੂਸਰੀ ਤੀਸਰੀ ਜਮਾਤ ਦੇ ਸਤਹ 'ਤੇ ਸਟਾਰਟ ਲਿਖਾਈ ਦੇ ਵਿਚਕਾਰ। ਮਾਸ਼ਾਅੱਲਾ ਇਹਨਾਂ ਨੇ ਡਿਕਸ਼ਨਰੀ ਲੈਣ ਦੇਣ, ਡਿਕਸ਼ਨਰੀ ਸੀ ਬਾਤ, ਥੋੜ੍ਹਾ ਜਿਹਾ ਹੋਰ ਲਫਾਜ਼ੀ ਅਤੇ ਉਹਨੂੰ ਪੜ੍ਹਨਾ, ਇਹ ਇਸ ਕਿਸਮ ਦੀ ਸੁਜੈਸ਼ਨ ਬਾਰ ਦੀ ਹੈ। ਇਹਦੇ ਇਲਾਵਾ ਜੀ ਇਹ ਮਾਹਰੀਨ ਕਹਿੰਦੇ ਨੇ, ਮੈਂ ਆਖਰੀ ਉਹਦੇ ਨਾਲ ਜੀ, ਇਹ ਲਿਸਾਨੀਅਤ ਦੇ ਮਾਹਰੀਨ ਕਹਿੰਦੇ ਨੇ ਕਿ ਤੁਸੀਂ ਅਗਰ ਜ਼ੁਬਾਨ ਆਪਣੀ ਨੂੰ ਬੜੇ ਵਿਗਰ ਅਸਲੀ ਤਰੀਕੇ ਦੇ ਨਾਲ ਤੁਸੀਂ ਪੇਸ਼ ਕਰ ਸੋ ਆਪਣੂੰ ਮੁਆਸ਼ਰੇ ਦੇ ਵਿਚਕਾਰ, ਭਾਵੇਂ ਕਿਸੇ ਵੀ ਜਿਸ ਮੁਆਸ਼ਰੇ 'ਚ ਤੁਸੀਂ, ਉਸ ਵਾਸਤੇ ਜਿਹੜੇ ਤਰੀਕੇ ਹੋ ਸਕਦਾ ਇਸ਼ਤਿਹਾਰਬਾਜ਼ੀ ਹੋਵੇ, ਉਸ ਵਾਸਤੇ ਤੁਸੀਂ ਬੈਨਰ ਲਗਾਓ, ਉਸ ਵਾਸਤੇ ਤੁਸੀਂ ਜਲੂਸ ਕੱਢੋ, ਉਸ ਵਾਸਤੇ ਜਿਹੜੇ ਇਦਾਰਾ ਸਾਰੇ ਕੰਮ ਪਿਆ ਕਰਦਾ। ਲੇਕਿਨ ਇਹ ਥੋੜ੍ਹਾ ਹੋਰ ਬਣਾਉਣੇ ਜੀ, ਇਹ ਚੂੰਕਿ ਟਾਈਮ ਦੀ ਹੋ ਗਈ ਹੈ ਜੀ ਕਮੀ, ਅਤੇ ਇਸ ਖਿਆਲਾਤ ਦੇ ਨਾਲ ਮੈਂ ਜ਼ਰਾ ਤੁਹਾਡੇ ਸੀ ਇਜਾਜ਼ਤ ਸਾਹਮਣੇ ਕਰਾਂ।